वाहिगुरु जी का खालसा, वाहिगुरु वाहिगुरु जी जी की की फतेह। फतेह। सतगुर तेरी ओट, तेरा आसरा सच्चे पातशाह दाता जी, तुद अगे अरदास हो मारे जीओ पिंड साहब तेरा। कहो नानक साहब तेरी वड्याई, कोई नाम ना जाने मेरा। ज्ञान ध्यान किशकर्म ना जाना, सार ना जाना तेरी। सब ते वड्डा सतगुर नानक जिन का राखी मेरी। सतगुरु बाबा त्रिलोक सिंह जी महाराज का जन्मदिन मनाउण वास्ते हजारां संगतां दूर दरेडे आ के महापुरखां दे चरणां विच हाजरियां भर रही है। क्यों? जन्मदिन उन्हां संतां महापुरखां दे मनाए जांदे आ जिन्हां महापुरखां ने नाम का बीज संसार विच बीजा हुंदा है। संतन बीज ना टले, जुग जुग जाए अनंत, ऊंच नीच कर उपजे फिर भी संत के संत। तां संगतां बोलदी है अज है जन्म दिहाड़ा जगत दे वाली दा। अज वधाइया बिशन कौर नू देवे आ जग सारा, राजमल दा राज दुलारा सब रूआ दा प्यारा जगत देवाली दा। अज है जन्म दिहाड़ा जगत देवाली दा, जन्म दिहाड़ा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। अज है जन्म दिहाड़ा जगत देवाली दा, जन्म दिहाड़ा जगत देवाली दा। अज है जन्म दिहाड़ा जगत देवाली दा। महीना खुशियां लैके आया, जिस दरत नू जावे कोई ना उथे पा गया लाया। सुके बाद आवाज करन लई आपे बने सहारा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। जन्म दिहाड़ा जगत देवाली दा, अज है जन्म दिहाड़ा जगत देवाली दा। चोला पैन मनुखा वाला जुगो जुगने आउंदे, आप तारे जो और नु तारे ओ सच्चा अवतारा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। विरला गुरमुख जावे ओनू यो सच्चा अवतारा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। कोई सहिंदा बचन गोद दे विच खेड़दा जो ओदा बन पैंदा, नजरां दे नाल हंस बनावे मन चल कह प्यारा जगत देवाली दा। अज है जन्म दिहाड़ा जगत देवाली दा, अज है जन्म दिहाड़ा जगत देवाली दा। अज है जन्म दिहाड़ा जगत दे वाली दा। किन्ना महापुरखां दा, संत बाबा त्रिलोक सिंह जी महाराज दा, जिन्ना महापुरखां ने इस संसार दे विच आण के गवाची हुई तलीम नूं यार कीता। ए संसार वकार सेंसे में तरियो ब्रह्म ज्ञानी, जिसे जगावे प्यावे ए रस अकथ कथा तिन जानी। जा को आए सोई बिहाज्यो, हर गुरते मने बसेरा। निज कर मैल पाओ सुख सहिजे, बौड़ ना होए गुफेरा। अंतर जामी पुरख वधाते, श्रद्धा मन की पूरे। नानक दास इहां सुख मांगे, मोको कर संतन की तूरे। जदों चुबारे विचों निकल के संगतां नूं दर्शन दिंदे हुंदे सन, सरदार गुरदीप सिंह जी, नंबरदार ठाकर सिंह जी, सरदार जगीर सिंह जी सैकटरी साहब, सरदार तेजा सिंह जी, संगतां महापुरख पंजा पैरां नाल संगतां जो दर्शन दिंदे सन, ते संगतां कहिंदियां हुंदियां सन अखां थक गईआं तक तक रस्ता गुरु जी तेरे मिलने दा। ए अखां थकियां ने तक तक रस्ता गुरु जी तेरे मिलने नूं। अखां थकियां ने तक तक रस्ता दाता जी तेरे मिलने नूं। थकियां ने तक तक रस्ता गुरु जी तेरे मिलने नूं। अखां थकियां ने तक तक रस्ता गुरु जी तेरे मिलने नूं। प्रेम दा ए रोग वल्ला की तू सानू ला दिता, प्रेम दा ए रोग तू सानू ला दिता। प्रेम दा ए रोग वल्ला की तू सानू ला दिता, प्रेम दा ए रोग वल्ला की तू सानू ला दिता। प्रेम वाले पिंजरे च फड़ सानू पा दिता, प्रेम वाले
पिंजरे च फड़ सानू पा दिता, प्रेम वाले पिंजरे च फड़ सानू पा दिता, प्रेम वाले पिंजरे च फड़ सानू पा दिता। तैनू देख लवा ता मन हसदा, गुरु जी तेरे मिलने नू अखा थकिया ने तक तक रसता, दाता जी तेरे मिलने नू तेरे नाल मेरा ए वसदा जहान जी, तेरे नाल मेरा ए वसदा जहान जी, तेरे नाल मेरा ए वसदा जहान जी। छड़ दिता शमशेर सब खसता, गुरु जी तेरे मिलने नो अखा थकिया ने तक तक रसता, दाता जी तेरे मिलने नो असां चक्या प्रेम वाला बस्ता स्कूल तेरे पढ़ने नू। की पढ़ाई कराई संसार विच बाबा त्रिलोक सिंह जी महाराज ने, के नाम नाल संगतां जोड़िया सहंसर दान दे इंदर रवाया, पर सराम रोवे कर आया, अज सरोवे भिख्या खाए ऐसी दरगे मिले सजाए, रोवे राम निकला भया सीता लक्ष्मण विछड़ गया, रोवे दैसर लैंक गवाए जिन सीता आंधी डबरू वाए, रोवे पांडव भय मजूर जिन के स्वामी रहत हजूर, रोवे जिनमेजा खोए गया एक ही कारण पापी भया, रोवे सैख मसैख पीर अंतकाल मत लागी पीर, रोवे राजे कन पड़वाए घर कर मांगे भिख्या जाए, रोवे कृपन सहचे तां जाए पंडित, रोवे ज्ञान गवाए बाली, रोए नाय पतार नानक दुखिया सब संसार, सो सुखिया जिस नाम आधार, जिन्हू नाम दा आधार है ओदियां सोचां परिसासी मुक जांदियां, दिने रात सोचां गुरु दे दीदार नू, दिने रात गुरु दे दीदार नू संगतां सोचदियां, प्रेम नाल सुन करो। ए पारे वांगू तेरे बिना जिंद डोलदी, पल पल अपना सहारा टोलदी, अख विच रखा तेरे दरबार नू, रात दिन लोचा गुरां दे दीदार नू, रात दिन लोचा गुरां दे दीदार नू, रात दिन लोचा गुरां दे दीदार नू। ए गुरु दा दीदार कर माना पाई दा, कर के दीदार चारे जुग नाई दा, कट देंदा गुरु जन्म दे पाप नू, रात दिन लोचा गुरां दे दीदार नू, रात दिन लोचा गुरां दे दीदार नू। ए दुखियां दा दारुन पत्तियां दी पत्त जो, प्रेम दा पटोला दे के लेंदा टक जो, रख लेंदा आपे सेवकां दी लाज नू, रात दिन लोचा गुरां दे दीदार नू। अज नहीं संगतां गुरां दे दीदार नूं लोचदियां, जुगो जुग लोचदियां आईआं। जदों द्रौपदी दे चीर लथण लगे ते द्रौपदी ने आख्या, ओ बिंद्रा बण दे रहण वालिया सतगुरा बंसरी वालिया, जे तूं अज मेरी लाज ना रखी ते तैनू कृष्ण किसे ने कहना। बाबा त्रिलोक सिंह जी महाराज नूं जिथे जिथे संगतां याद करदियां ने ते कहिंदे रहे वी सतगुरु सच्चे पातशाह मेहर करो, सन 65 दी जंग विच बाबा त्रिलोक सिंह जी ने एक बड़ा वड्डा कौतक कीता है संसार विच। की कौतक कीता है कि सिखां ने पुछिया जी सन 65 दी जंग लगी है
ਤੇ ਜਿਹੜੇ ਸੇਵਕ ਆਪਣੇ ਬਾਰਡਰ ਦੇ ਕੋਲ ਰਹਿੰਦੇ ਉਹਨਾਂ ਦਾ ਕੀ ਹਾਲ ਹੋਵੇਗਾ? ਉਹਨਾਂ ਨੇ ਆਖਿਆ ਸਾਡਾ ਵਾਅਦਾ ਹੈ ਦੁਸ਼ਮਣ ਦਾ ਬੰਬ ਫਟ ਨਹੀਂ ਡਿੱਗ ਨਹੀਂ ਸਕਦਾ, ਜੇ ਡਿੱਗ ਪਵੇ ਤਾਂ ਫਟ ਨਹੀਂ ਸਕਦਾ, ਇਹ ਸਤਿਗੁਰ ਦਾ ਵਾਅਦਾ ਹੈ। ਗੋਮੈਨ ਨੇਰਾ ਰੂਮੈਨ ਨੇ ਪ੍ਰਕਾਸ਼ ਹਨੇਰੇ ਵੇਲੇ ਵਾਲੇ ਕਮਰੇ ਵਿੱਚ ਚਾਨਣ ਕਰਨਾ ਔਰ ਰੁੜ ਦੀਆਂ ਜਿੰਦਾਂ ਨੂੰ ਬਚਾ ਦੇਣਾ, ਇਹ ਬਾਬੇ ਤਰਲੋਕ ਸਿੰਘ ਜੀ ਮਹਾਰਾਜ ਨੇ ਸੰਸਾਰ ਵਿੱਚ ਆਣ ਕੇ ਕੰਮ ਕੀਤਾ ਹੈ। ਸੋ ਇਸੇ ਕਰਕੇ ਪਿਆਰੀ ਸਾਧ ਸਿੰਘ ਜੀਓ, ਸੰਗਤਾਂ ਮਹਾਂਪੁਰਖਾਂ ਦੇ ਸਰੂਪ ਨੂੰ ਟੋਲਦੀਆਂ ਹੈ, ਮਹਾਂਪੁਰਖਾਂ ਦੇ ਵਿਚਾਰਾਂ ਨੂੰ ਸਰਨ ਕਰਦੀਆਂ ਅਤੇ ਨਾਲੇ ਕੀ ਕਹਿੰਦੀਆਂ ਹੈ, ਮੰਗ ਦੇ ਦਾਰ ਸਾਹਿਬਾ ਤੇਰਾ, ਹੋਰ ਤੇਥੋਂ ਕੀ ਹੈ ਮੰਗਣਾ। ਇੱਕ ਮੰਗਦਾ ਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਹੈ ਮੰਗਣਾ। ਇੱਕ ਮੰਗਦਾ ਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਹੈ ਮੰਗਣਾ। ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ। ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ। ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ। ਇਹ ਮੇਰਾ ਵਰਗਾ ਪਾਪੀ ਕੋਈ ਨੀ ਤੇਰੇ ਵਰਗਾ ਦਾਤਾ ਜੀ, ਮੇਰੇ ਵਰਗਾ ਪਾਪੀ ਕੋਈ ਨੀ ਤੇਰੇ ਵਰਗਾ ਦਾਤਾ ਜੀ, ਮੇਰੇ ਵਰਗਾ ਪਾਪੀ ਕੋਈ ਨੀ ਤੇਰੇ ਵਰਗਾ ਦਾਤਾ ਜੀ, ਮੇਰੇ ਵਰਗਾ ਪਾਪੀ ਕੋਈ ਨੀ ਤੇਰੇ। ਤੂੰ ਪਰਖੀਣਾ ਮੇਰੇ ਸਹਿਬਾ ਉਗਣ ਵਾਲਾ ਖਾਤਾ ਜੀ, ਤੂੰ ਪਰਖੀਣਾ ਮੇਰੇ ਸਹਿਬਾ ਉਗਣ ਵਾਲਾ ਖਾਤਾ ਜੀ, ਤੂੰ ਪਰਖੀਣਾ ਮੇਰੇ ਸਹਿਬਾ ਉਗਣ ਵਾਲਾ ਖਾਤਾ ਜੀ, ਤੂੰ ਪਰਖੀਣਾ ਮੇਰੇ ਸਹਿਬਾ ਉਗਣ ਵਾਲਾ ਖਾਤਾ ਜੀ। ਤੇਰੇ ਦਰ ਬਿਨਾ ਕਿਤੇ ਮੈਨੂੰ ਬੇੜਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਹਿਬਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਸੱਚੇ ਪਾਤਸ਼ਾਹ ਡਰੀਏ ਤੇਰੇ ਰੰਗਾਂ ਤੋਂ, ਸਤਿਗੁਰ ਜੀ ਆ ਸੱਚੇ ਪਾਤਸ਼ਾਹ ਡਰੀਏ ਤੇਰੇ ਰੰਗਾਂ ਤੋਂ, ਸਤਿਗੁਰ ਜੀ ਆ ਸੱਚੇ ਪਾਤਸ਼ਾਹ ਡਰੀਏ ਤੇਰੇ ਰੰਗਾਂ ਤੋਂ, ਸਤਿਗੁਰ ਜੀ ਆ ਸੱਚੇ ਪਾਤਸ਼ਾਹ ਡਰੀਏ ਤੇਰੇ ਰੰਗਾਂ ਤੋਂ। ਰਾਜਾ ਤੂੰ ਪੀਖ ਮੰਗਾ ਦੇ ਰਾਜ ਕਰਾ ਦੇ ਨੰਗਾ ਤੋਂ, ਰਾਜਾ ਤੋਂ ਤੂੰ ਪੀਖ ਮੰਗਾ ਦੇ ਰਾਜ ਕਰਾ ਦੇ ਨੰਗਾ ਤੋਂ, ਰਾਜਾ ਤੋਂ ਤੂੰ ਪੀਖ ਮੰਗਾ ਦੇ ਰਾਜ ਕਰਾ ਦੇ ਨੰਗਾ ਤੋਂ, ਰਾਜਾ ਤੋਂ ਤੂੰ ਪੀਖ ਮੰਗਾ ਦੇ ਰਾਜ ਕਰਾ ਦੇ ਨੰਗਾ ਤੋਂ। ਜੋ ਚਾਹੇ ਸੋਈ ਹੁੰਦਾ ਕੀਤਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਦਾਤਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਸਾਗਰ ਦਾਤਾ ਮੇਰਾ ਦਾ ਭੰਡਾਰੂ ਤੂੰ, ਅੰਬਰ ਦਾ ਸਾਗਰ ਦਾਤਾ ਮੇਰਾ ਦਾ ਭੰਡਾਰੂ ਤੂੰ, ਤੂੰ ਅੰਬਰ ਦਾ ਸਾਗਰ ਦਾਤਾ ਮੇਰਾ ਦਾ ਭੰਡਾਰੂ ਤੂੰ। ਅੰਤਰਿਆਂ ਦੀ ਤਿਰ ਹੈ ਦਾਤਾ ਸਭ ਹੋਮੇ ਦਾ ਦਾਰੂ ਤੂੰ, ਅੰਤਰਿਆਂ ਦੀ ਤਿਰ ਹੈ ਦਾਤਾ ਸਭ ਹੋਮੇ ਦਾ ਦਾਰੂ ਤੂੰ, ਅੰਤਰਿਆਂ ਦੀ ਤਿਰ ਹੈ ਦਾਤਾ ਹਮੋਮੇ ਦਾ ਦਾਰੂ ਤੂੰ, ਅੰਤਰਿਆਂ ਦੀ ਤਿਰ ਹੈ ਦਾਤਾ ਹਮੋਰੇ ਦਾ ਦਾਰੂ ਤੂੰ। ਮੇਰੇ ਗਿਆਨ ਬਿਨਾ ਮਨ ਚ ਹਨੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇਹ ਮੇਰ ਕਰੇ ਤਾਂ ਪਲ ਦੇ ਅੰਦਰ ਕਾਗੋ ਹੰਸ ਬਣਾ ਦੇਵੇ, ਮੇਰ ਕਰੇ ਤਾਂ ਪਲ ਦੇ ਅੰਦਰ ਕਾਗੋ ਹੰਸ ਬਣਾ ਦੇਵੇ, ਮੇਰ ਕਰੇ ਤਾਂ ਪਲ ਦੇ ਅੰਦਰ ਕਾਗੋ ਹੰਸ ਬਣਾ ਦੇਵੇ। ਸਤਿਗੁਰ ਸੁਖ ਸਭ ਚੋਲੀ ਪਾ ਦੇਵੇ, ਬਖਸ਼ ਕੇ ਮਨ ਚਲੇ ਉਗਣ ਸਤਿਗੁਰ ਸੁਖ ਸਭ ਚੋਲੀ ਪਾ ਦੇਵੇ, ਬਖਸ਼ ਕੇ ਮਨ ਚਲੇ ਸੁਖ ਸਭ ਚੋਲੀ ਪਾ ਦੇਵੇ। ਤੇਰਾ ਦਰ ਦਾਤਾ ਸਭ ਤੋਂ ਵਡੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਾਹਿਬ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਦਾਰ ਸਾਹਿਬ ਤੇਰਾ, ਮੈਂ ਹੋਰ ਤੇਥੋਂ ਕੀਏ ਮੰਗਣਾ। ਇੱਕ ਮੰਗਦਾ ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ। ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ। ਮੇਰਾ ਕੱਟ ਦੇ ਚੁਰਾਸੀ ਵਾਲਾ ਗੇੜਾ, ਮੈਂ ਹੋਰ ਤੇਥੋਂ ਕੀ ਏ ਮੰਗਣਾ।
ਮੰਗਣਾ ਮੇਰਾ ਕੱਟ ਦੇ 84 ਵਾਲਾ ਗੇੜਾ ਮੈਂ ਹੋਰ ਤੇਥੋਂ ਕੀ ਏ ਮੰਗਣਾ ਦਦਾਰ ਕਦੋਂ ਮੰਗੀਦਾ ਏ ਜਦੋਂ ਮੁਸ਼ਕਲ ਬਣ ਜਾਵੇ ਜਾਂ ਕੋ ਮੁਸ਼ਕਲ ਅੱਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖੜੇ ਸਭੋ ਭੱਜੇ ਆਸਰੇ ਚੁੱਕੇ ਸਭ ਸਰਾਓ ਚੇਤਾ ਵੇ ਸੁਪਾਰ ਬ੍ਰਹਮ ਰਗਿਨਾ ਤੱਤੀ ਵਾਓ ਦ੍ਰੋਪਦੀ ਨੇ ਆਖਿਆ ਸੀ ਬਿੰਦਰਾ ਬੰਦ ਰਹਿਣ ਵਾਲਾ ਸਤਿਗੁਰਾ ਮੇਰੀ ਅੱਜ ਲਾਜ ਰੱਖ ਲਾ ਸੋ ਕ੍ਰਿਸ਼ਨ ਭਗਵਾਨ ਨੂੰ ਇਲਾਜ ਰੱਖਣ ਵਾਸਤੇ ਸਾੜੀਆਂ ਦਾ ਰੂਪ ਧਾਰਨ ਕਰਕੇ ਪੈਰੀ ਸਾਸੇ ਸੰਸਾਰ ਦੇ ਵਿੱਚ ਆਉਣਾ ਪਿਆ ਕੋਟ ਅਸਾਰ ਦਿੱਤੇ ਸਾੜੀਆਂ ਦੇ ਭਾਈ ਗੁਰਦਾਸ ਜੀ ਲਿਖਦੇ ਆ ਅੰਦਰ ਸਭਾ ਦਸਾਸਣੇ ਮੱਥੇ ਵਾਲ ਦ੍ਰੋਪਦੀ ਆਂਦੀ ਦੂਤਾਂ ਨੂੰ ਫਰਮਾਇਆ ਨੰਗੀ ਕਰੋ ਵਿਚਾਲੀ ਬਾਂਦੀ ਪੰਜੇ ਪਾੜੋ ਦੇਖਦੇ ਔਕਟ ਰੁਦੀ ਨਾਰਜਨਾਂ ਦੀ ਅੱਖੀ ਮੀਟ ਧਿਆਨ ਧਰ ਹਾਹਾ ਕ੍ਰਿਸ਼ਨ ਕਰੇ ਵਰਲਾਂਦੀ ਕੱਪੜ ਕੋਟ ਅਸਾਰੀਆਂ ਥੱਕੇ ਦੂਤਨਾ ਪਾਰ ਵਸਾਂਦੀ ਹੱਥ ਮਰੋੜੇ ਸਿਰ ਤਨ ਪੱਛੋ ਤਾ ਕਰਨ ਜਾ ਜਾਂਦੀ ਘਰ ਗਈ ਠਾਕਰ ਮਿਲੇ ਪੈਜਰੀ ਬੋਲੇ ਸਰਮਾਦੀ ਨਾਥ ਅਨਾਥਾਂ ਬਾਣ ਤਰਾਂਦੀ ਨਾਥ ਅਨਾਥਾਂ ਬਾਣ ਤਰਾਂਦੀ ਸੋ ਸਤਿਗੁਰਾਂ ਨੇ ਲਾਜ ਰੱਖੀ ਦ੍ਰੋਪਦੀ ਦੀ ਜਿਨ੍ਹਾਂ ਮਹਾਂਪੁਰਖਾਂ ਦਾ ਜਨਮਦਿਨ ਆਪਾਂ ਮਨਾ ਰਹੇ ਹਾਂ ਸੰਸਾਰ ਦੇ ਵਿੱਚ ਬਾਬਾ ਤ੍ਰਿਲੋਕ ਸਿੰਘ ਜੀ ਮਹਾਰਾਜ ਦਾ ਜਨਮਦਿਨ ਸੰਸਾਰ ਦੇ ਵਿੱਚ ਆਪਾਂ ਮਨਾ ਰਹੇ ਹਾਂ ਉਹਨਾਂ ਮਹਾਂਪੁਰਖਾਂ ਨੇ ਸੰਸਾਰ ਵਿੱਚ ਆਣ ਕੇ ਅਨੋਖੇ ਖੇਡ ਖੇਡੇ ਮੈਂ ਤਪੇ ਸੰਸਾਰ ਦੇ ਵਿੱਚੋਂ ਯੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਇਹ ਸ਼ਬ ਛੱਡ ਕੇ ਲੁਕਾਈ ਤੇਰੀ ਦੇਖ ਕੇ ਖੁਦਾਈ ਤੇਰੀ ਹਸਤੀ ਨੇ ਮੇਰਾ ਮਨ ਮੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੁਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਉਹਦੀ ਹਸਤੀ ਦੇ ਅੱਗੇ ਜ਼ੋਰ ਨਹੀਂ ਚੱਲਦਾ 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 ਹੁਕਮਾਂ ਬਗੈਰ ਕਿਤੇ ਪੱਤਾ ਵੀ ਨਹੀਂ ਹਿੱਲਦਾ ਹੁਕਮਾਂ ਬਗੈਰ ਕਿਤੇ ਪੱਤਾ ਵੀ ਨਹੀਂ ਹਿੱਲਦਾ ਪੀਰ ਤੂੰ ਚੱਕਾ ਲੈ ਜਨ ਆਪਣਾ ਬਣਾ ਲੈ ਬਲ ਬਲੀ ਹੰਕਾਰੀਆਂ ਦਾ ਖੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਉਹ ਜੋਗੀ ਬਣ ਕੇ ਗੋਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਗੋਰਾਂ ਦਾ ਡਰ ਟੋਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਉਹਦੀ ਨੀਲੀ ਛਤਰੀ ਦੇ ਹੇਠਾਂ ਜੱਗ ਖੇਡਦਾ ਉਹਦੀ ਨੀਲੀ ਛਤਰੀ ਦੇ ਹੇਠਾਂ ਜੱਗ ਖੇਡਦਾ ਨੀਲੀ ਛਤਰੀ ਦੇ ਹੇਠਾਂ ਜੱਗ ਖੇਡਦਾ ਉਹਦੇ ਰੂਪ ਵਿੱਚ ਨੂਰ ਰੱਬ ਦਾ ਹੈ ਮਿਲਦਾ ਉਹਦੇ ਰੂਪ ਵਿੱਚ ਨੂਰ ਰੱਬ ਦਾ ਹੈ ਮਿਲਦਾ ਰੂਪ ਵਿੱਚ ਨੂਰ ਰੱਬ ਦਾ ਹੈ ਮਿਲਦਾ ਉਹਦੇ ਰੂਪ ਵਿੱਚ ਨੂਰ ਰੱਬ ਦਾ ਹੈ ਮਿਲਦਾ ਕਿਤੇ ਪਰਬਤ ਮੋਮ ਉਹਦੇ ਜਿਹਾ ਹੋਰ ਕੌਣ ਜਿਹਨੇ ਸ਼ਹਿਦ ਮਿੱਠਾ ਜੱਗ ਵਿੱਚ ਖੁੱਲਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕੇ ਉਹਦੀ ਅਮਰਤ ਬਾਣੀ ਦੀ ਹੈ ਗੰਗਾ ਵਗਦੀ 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 ਜਗਮਗ ਜੋਤ ਹੈਗੀ ਕਹਿੰਦੇ ਜਗ ਦੀ ਉਹਦੀ ਜਗਮਗ ਜੋਤ ਹੈਗੀ ਕਹਿੰਦੇ ਜਗ ਦੀ ਜਗਮਗ ਜੋਤ ਹੈਗੀ ਕਹਿੰਦੇ ਜਗ ਦੀ ਉਹਦੀ ਜਗਮਗ ਜੋਤ ਹੈਗੀ ਕਹਿੰਦੇ ਜਗ ਦੀ ਉਹਦਾ ਪੂਰਾ ਪਾਲਾ ਮੁੱਖ ਦੇਖ ਟੁੱਟ ਜਾਂਦੇ ਦੁੱਖ ਵੈਰੀ ਭਲਿਆਂ ਦਾ ਬੁਰਾ ਜੋ ਵਛੋੜਿਆ ਮੈਂ ਤਪੇ ਸੰਸਾਰ ਦੇ ਵਿੱਚੋਂ ਜੋਗੀ ਬਣ ਕਚਹਿਰੀ ਉਹ ਵਕੀਲ ਸੱਚ ਦਾ ਉਹਦੀ ਸੱਚ ਦੀ ਕਚਹਿਰੀ ਉਹ ਵਕੀਲ ਸੱਚ ਦਾ ਉਹਦੀ ਸੱਚ ਦੀ ਕਚਹਿਰੀ ਉਹ ਵਕੀਲ ਸੱਚ ਦਾ ਉਹਦੀ ਸੱਚ ਦੀ ਕਚਹਿਰੀ ਉਹ ਵਕੀਲ ਸੱਚ ਦਾ ਉਹਦੇ ਪਿਆਰਿਆਂ ਨੂੰ ਜਮਾ ਨਹੀਂ ਲੇਖਾ ਦੱਸਦਾ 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 ਬਚਨਾ ਗੋੜਾਂ ਦੇ ਦੁਆਰੇ ਸਭ ਸੰਕ
जोगी बन के गोरा दा दर टोलिया मैं तपे संसार दे विचों कृष्ण भगवान के स्वरूप के अगे खड़ी होके द्रोपता ने हाथ जोड़ के अर्ज की क्यों एक मान साहब ने शेर लिखा मान साड़ी दे शीर चीर नहीं मुक सके हर वारी लम्मी तय होए कन्नो पकड़ दसास नू क्या किसे बोल कृष्ण भगवान की जय होए आख्या सचे पाशाह तुसी सभा दे विच मेरिया लाजा रखिया मैं तुहानू भुल नहीं सकती प्रेम नाल सन करो जी ए लाजा रखिया सभा दे विच जी दिया किवें तैनू भुल जावेगा लाजा रखिया सभा दे विच जी दिया किवें तैनू भुल जावेगा रखिया सभा दे विच जी दिया किवें तैनू भुल जावेगा लाजा रखिया सभा दे विच जी दिया किवें तैनू भुल जावेगा तेरा हुक्म आया दून सभा करके मिट्टी दे विच रुल जावेगा तेरा हुक्म आया दून सभा करके मिट्टी दे विच रुल ਭੁੱਲ ਮਾਰਾ ਦਾਨਾ ਜਦੋਂ ਗਿਆ ਘਰ ਵੱਲ ਸੀ ਭੁੱਲ ਮਾਰਾ ਦਾਨਾ ਜਦੋਂ ਗਿਆ ਘਰ ਵੱਲ ਸੀ ਭੁੱਲ ਮਾਰਾ ਦਾਨਾ ਜਦੋਂ ਗਿਆ ਘਰ ਵੱਲ ਸੀ ਰਸਤੇ ਤੇ ਚਲੇ ਆਇਓ ਨੂਰ ਆਕਾਸ਼ ਨੇ ਠਾਲਾ ਸੀ ਰਸਤੇ ਤੇ ਚਲੇ ਆਇਓ ਨੂਰ ਆਕਾਸ਼ ਨੇ ਠਾਲਾ ਸੀ ਰਸਤੇ ਤੇ ਚਲੇ ਆਇਓ ਨੂਰ ਆਕਾਸ਼ ਨੇ ਠਾਲਾ ਸੀ ਰਸਤੇ ਚਲੇ ਆਇਓ ਨੂਰ ਆਕਾਸ਼ ਨੇ ਠਾਲਾ ਸੀ ਬਲਵੰਡਾ ਪੁੱਲ ਗੁਰੂ ਘਰ ਤੁਰ ਗਏ ਬਲਵੰਡਾ ਪੁੱਲ ਗੁਰੂ ਘਰ ਤੁਰ ਗਏ ਸੱਤਾ ਬਲਵੰਡਾ ਪੁੱਲ ਗੁਰੂ ਘਰ ਤੁਰ ਗਏ ਹੁਕਮ ਆਇਆ ਦੁੱਲੀ ਕਰ ਦੁੱਖਾਂ ਵਿੱਚ ਰੁੜ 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 ਗਏ ਮਿਹਰਬਾਨ ਲੱਗੇ ਗੁਰੂ ਦਰ ਮੱਲਿਆ ਤੈਨੂੰ ਭੁੱਲ ਜਾਵੇਗਾ ਤੇਰਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਵੇਗਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਊਗਾ ਤੇਰਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਊਗਾ ਤੇ ਸ਼ੇਰੇ ਰਾਣਾ ਜੀਤ ਦੀਆਂ ਲਾਜਾਂ ਨੇ ਤੇ ਰੱਖਦਾ ਸ਼ੇਰੇ ਰਾਣਾ ਜੀਤ ਦੀਆਂ ਲਾਜਾਂ ਨੇ ਤੇ ਰੱਖਦਾ ਜੀਤ ਦੀਆਂ ਲਾਜਾਂ ਨੇ ਤੇ ਰੱਖਦਾ ਸ਼ੇਰੇ ਰਾਣਾ ਜੀਤ ਦੀਆਂ ਲਾਜਾਂ ਨੇ ਤੇ ਰੱਖਦਾ ਇਹ ਸੇਵਕਾਂ ਦੇ ਆਪ ਆ ਕੇ ਪਾਰਾ ਦੇ ਤੂੰ ਟੱਕਦਾ ਸੇਵਕਾਂ ਦੇ ਆਪ ਆ ਕੇ ਪਾਰਾ ਦੇ ਤੂੰ ਟੱਕਦਾ ਸੇਵਕਾਂ ਦੇ ਆਪ ਆ ਕੇ ਪਾਰਾ ਦੇ ਤੂੰ ਟੱਕਦਾ ਸੇਵਕਾਂ ਦੇ ਆਪ ਆ ਕੇ ਪਾਰਾ ਦੇ ਤੂੰ ਟੱਕਦਾ ਜਦੋਂ ਭੀੜ ਬਣੀ ਆ ਕੇ ਤੂੰ ਬਚਾ ਲਿਆ ਕਿਵੇਂ ਤੈਨੂੰ ਭੁੱਲ ਜਾਵੇਗਾ ਤੇਰਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਵੇਗਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਊਗਾ ਤੇਰਾ ਹੁਕਮ ਆਇਆ ਦੂਲ ਸਭਾ ਕਰਕੇ ਮਿੱਟੀ ਦੇ ਵਿੱਚ ਰੁੱਲ ਜਾਊਗਾ
लाजा रखिया सभा जीदियां किवें तैनू भुल जाऊगा। द्रौपदी ने कृष्ण भगवान के गुट उत्ते एक टाकी साड़ी का पाड़ के पैरी सासी बन दी जितों रखड़ी का त्यार तुर पिया। बाबे बकाए साहब रखड़ पुन्या का बहुत वड्डा मेला लगता है गुरु तेग बहादुर साहब महाराज के अस्थान उत्ते। हुणे तुसीं सरण कीता है कहिंदे सत्ता ते बुलंदा गुरु घर दे विचों तुर गए सन। किवें तुर गए? रुस के तुर गए। कहण लगे कि साडी लड़की की शादी है ते सानू विसाखी आ दिंदा सारा चढ़ावा दिता जाए। सतगुरां ने आख्या सत्या बुलंदा 500 रुपया लाओ तुहाडी लड़की की शादी हो जाएगी। ना मन्ने। उस दिन की होया मीह नेरी ठक्का बहुत वगदा है ते महापुरखा ने आख्या जाओ विसाखी आ दिंदा सारा चढ़ावा लै लियो। जिन्ने पैसे सतगुरां ने आखे सी ओने होए। महापुरखां का बोलना होए थां पर थां। खोते खाली लेके खुरजियां भड़काउंदे आए घर नूं ते कहण लगे हिंदुआं दा गुरु बड़ा बेईमान है साडी वारी आई है ते मीह नेरी ठक्का उगाता अपने अर्गी टटई अर्गी धुप लाउंदा है। सदा सतगुर दी रजा विच राजी रहना चाहीदा है। ए राजी गुरु दी रजा दे विच रहना कुली दा पावे कख ना रवे। राजी गुरु दी रजा दे विच रहना कुली दा पावे कख ना रवे। वटना की मिले गुरु दे नाम दा लख ताना। ये चोली पा लिए पुंजे सुटना की मिले गुरु दे नाम दी जे सूली झूठा झूठ लिए पिछे हटना की। ए कवि सिंघा ओ गुरु नाराज करके नफा इस जहान ते खटना की। ए राजी गुरु दी रजा दे विच रहना कुली दा पावे कख ना रवे। राजी गुरु दी रजा दे विच रहना कुली दा पावे कख ना रवे। ए पीर नू किसे गलों बुले ने रसाया सी गुरु नू किसे गलों बुले ने रसाया सी गुरु नू किसे गलों बुले ने रसाया सी गुरु नू किसे गलों बुले ने रसाया सी। ए दर सब बंद कर आउण तो हटाया सी दर सब बंद कर आउण तो हटाया सी दर सब बंद कर आउण तो हटाया सी दर सब बंद कर आउण तो हटाया सी। कुली दा पावे कख ना रवे। राजी गुरु दी रजा दे विच रहना कुली
ਬਲੀ ਦਾ ਪਾਵੇ ਕੱਖ ਨਾ ਰਵੇ ਦੁੱਖ ਸਹਿਣਾ ਤੇ ਸੀ ਨਹੀਂ ਉਹ ਕਹਿਣਾ ਕੁਲੀ ਦਾ ਪਾਵੇ ਕੱਖ ਨਾ ਰਵੇ राजी रबदीर जावे च रहना कुली दा भावे कख ना रवे। हुण खोते लै के खाली आ गए कहन लगे हिंदुआं दा गुरु बड़ा बेईमान है, अपनी आरी टटी वर्गी धुप लाउंदा साडी आरी मीं नहीं ठका वगालता है। इहो जे दरबचन बोलदे बोलदे घर चले गए, असीं सतसंग नहीं करना राग नहीं करना, आपे कोई मत्था टेकेगा, आपे इहनां नूं गुरु कौन मन्नेगा। साडा भरा मरदाना नानक तों लै के रवाब जाउंदा रिहा है ते असी इन्हां दे हजूरी रवाबी हैं। साडी वारी आई ते एक 500 रुपये का सानू वचन देता है, महापुरखां का बोलना होवे थां प्रथा। सो प्यारी साध सिंह जी जदों ये वचन कर दिता, उस तों बाद की होया कि सत्ता बुलंदा घर बैठ गया ते महापुरखां ने सिखां नूं कलाया भी जाओ जाके सद के लियाओ, साडा चित नहीं लगता। जिवें मावां नूं पुत्र प्यारे, भगत प्यारे रब नूं, भगत प्यारे रब नूं आ, मावां नूं पुत्र प्यारे आ। इस तरह भगतां दा ਅਤੇ ਸੇਵਕਾਂ ਦਾ ਅਤੇ ਸਤਿਗੁਰ ਦਾ ਮੇਲ ਹੁੰਦਾ ਹੈ, ਸਿੱਖ ਦਾ ਗੁਰੂ ਦੇ ਸਿੱਖ ਦਾ ਅਤੇ ਗੁਰੂ ਦਾ ਪੈਰੀ ਸਾਹ ਸੀ ਰਿਸ਼ਤਾ ਬਹੁਤ ਵੱਡਾ ਹੁੰਦਾ ਹੈ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਨਾ ਆਏ ਅਤੇ ਪੰਜਵੇਂ ਪਾਤਸ਼ਾਹ ਜੀ ਆਪ ਗਏ, ਆਵਾਜ਼ ਮਾਰੀ ਉਹ ਭਾਈ ਸੱਤਿਆ ਬੁਲੰਦਿਆ, ਉਹਨਾਂ ਸਾਡਾ ਬਣਾਇਆ ਗੁਰੂ ਹੈ ਜਾਂ ਅਸੀਂ ਰਾਗ ਨਹੀਂ ਕਰਨਾ, ਆਪੇ ਕੋਈ ਮੱਥਾ ਟੇਕਿਆ ਭੁੱਖਾ ਮਰੇਗਾ। ਮਹਾਂਪੁਰਖ ਆਖਿਆ ਸਹੁਰੇ ਕੁਸ਼ਤੀ ਹੋ ਗਏ ਆ, ਜਿਹੜਾ ਇਹਨਾਂ ਨੂੰ ਸਾਡੇ ਡੇਰੇ ਵਿੱਚ ਲੈ ਕੇ ਆਵੇ, ਮੂੰਹ ਕਾਲਾ ਕਰਕੇ ਛਿੱਤਰਾਂ ਦਾ ਗਲ ਹਾਰ ਪਾ ਕੇ ਖੋਤੇ ਦੇ ਪਿਛਾਣ ਮੂੰਹ ਕਰਕੇ ਬਹਿ ਕੇ ਆਏ, ਸ਼ਰਾਬ ਸੱਜਦਾ ਹੈ। ਭਾਗਵਾਨ ਸੇਵਾ ਕਰੇ ਹੁਜਿਤ ਕਰੇ ਪਲੀਤ, ਉਹ ਸੰਤਨ ਛੇਤੀ ਮਸ਼ਕਰੀ ਕੋਲ ਡੋਬਣ ਕੀ ਰੀਤ। ਕੁਸ਼ਤੀ ਹੋ ਗਏ ਆ, ਜਿਹੜਾ ਸਾਡੇ ਡੇਰੇ ਵਿੱਚ ਲੈ ਕੇ ਆਵੇ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਗਲ ਹਾਰ ਪਾ ਕੇ ਲੈ ਕੇ ਆਵੇ, ਹੱਥਾਂ ਪੈਰਾਂ ਦਾ ਸ਼ੋਰ ਵੱਗਦਾ ਵਿਚੋਲਾ ਭਾਲਦੇ ਫਿਰਦੇ ਆ ਅਤੇ ਕੋਈ ਗੁਰੂ ਘਰ ਦੇ ਨਾਲ ਮਿਲਾ ਦੇਵੇ, ਅਤੇ ਗੁਰੂ ਘਰ ਦੇ ਨਿੰਦਕਾਂ ਨੂੰ ਕੋਈ ਵੀ ਨਹੀਂ ਚੱਲਦਾ। ਨਿੰਦਿਆ ਭਲੀ ਕਿਸੇ ਕੀ ਨਾ ਹੀ, ਮਨਮੁੱਖ ਮੂਰਖ ਮੁਗਧ ਕਰਿੰਨ, ਮੂੰਹ ਕਾਲੇ ਤੇ ਨਿੰਦਕਾ ਨਰਕੀ ਘੋਰ ਭਵਨ। ਸੋ ਫਿਰਦੇ ਲੱਭਦੇ ਵਿਚੋਲਾ, ਲਾਹੌਰ ਵਿੱਚ ਭਾਈ ਲੱਦੇ ਦੀ ਦੱਸ ਪਈ, ਭਾਈ ਲੱਦੇ ਨੂੰ ਜਾ ਕੇ ਆਵਾਜ਼ਾਂ ਮਾਰੀਆਂ, ਦਰਵਾਜ਼ਾ ਖੋਲ੍ਹਿਆ, ਉਹਨੇ ਆਖਿਆ ਅਸੀਂ ਪੰਜਵੇਂ ਪਾਤਸ਼ਾਹ ਤੋਂ ਵਿਛੜ ਗਏ ਹਾਂ, ਸਾਨੂੰ ਵਿਛੜਿਆਂ ਨਾਲ ਮਿਲਾ ਦੇ। ਉਹਨੇ ਆਖਿਆ ਓਏ ਜਿਹੜੇ ਮੂੰਹ ਨਾਲ ਗੁਰੂ ਨਾਨਕ ਦੇਵ ਜੀ ਗੱਦੀ ਦੀ ਨਿੰਦਿਆ ਕੀਤੀ ਹੈ, ਉਸੇ ਮੂੰਹ ਦੇ ਨਾਲ ਉਸ ਗੱਦੀ ਦੀ ਉਸਤਤ ਕਰੋ। ਇੱਕ ਲਾਤੇ ਖੜੇ ਹੋ ਕੇ ਸੱਤੇ ਬੁਲੰਦੇ ਨੇ ਉਸਤਤ ਕੀਤੀ ਮਹਾਰਾਜ ਦੀ। ਉਸ ਤੋਂ ਬਾਅਦ ਕੀ ਹੋਇਆ ਕਿ ਆਖਿਆ ਜੋ ਮਹਾਰਾਜ ਨੇ ਹੁਕਮ ਦਿੱਤਾ ਹੈ ਉਸੇ ਤਰ੍ਹਾਂ ਕਰੋ। ਇਹ ਖੋਤਾ ਮੰਗਾਇਆ ਗਿਆ, ਛਿੱਤਰ ਮੰਗਾਏ, ਇਕੱਠੇ ਕਰਕੇ ਹਾਰ ਪਰੋਇਆ ਗਿਆ, ਮੂੰਹ ਕਾਲਾ ਕਰਕੇ ਭਾਈ ਲੱਦਾ ਜੀ ਨੇ ਗਲ ਵਿੱਚ ਪਾ ਲਿਆ, ਔਰ ਗੁਰੂ ਨੂੰ ਮਨਾਉਣ ਦੀ ਖਾਤਰ ਖੋਤੇ ਦੇ ਪਛਾਣ ਮੂੰਹ ਕਰਕੇ ਬੈਠ ਕੇ ਤੁਰ ਪਏ ਦਰਬਾਰ ਵੱਲੇ। ਜਦੋਂ ਗਏ ਸੰਗਤਾਂ ਉੱਠ ਕੇ ਖੜੀਆਂ ਹੋ ਗਈਆਂ, ਬਾਬਾ ਜੀ ਇਹ ਕੌਣ ਆ ਰਿਹਾ ਹੈ? ਕਹਿੰਦੇ ਗੁਰੂ ਘਰ ਦੇ ਨਿੰਦਕਾਰ ਹੈ, ਗੁਰੂ ਘਰ ਦੇ ਨਿੰਦਕ। ਇਹ ਇਸੇ ਤਰ੍ਹਾਂ ਹੀ ਆਉਂਦੇ ਹੁੰਦੇ ਨਿੰਦਿਆ ਵਾਲੇ। ਜਦੋਂ ਆਏ ਤਾਂ ਭਾਈ ਲੱਦਾ ਜੀ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਜੱਫੀ ਵਿੱਚ ਲੈ ਲਿਆ, ਉਹ ਬੜਾ ਪਰਉਪਕਾਰ ਕੀਤਾ ਇਹਨਾਂ ਗਰੀਬਾਂ ਦੇ ਉੱਤੇ, ਇਹਨਾਂ ਨੂੰ ਸਾਡੇ ਨਾਲ ਮਿਲਦਾ, ਜੈਸਾ ਸਤਿਗੁਰ ਸੁਣੀਦਾ ਤੈ ਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗੇ ਕੇ ਵਸੀਠ, ਹਰੀ ਨਾਮੋ ਮੰਤਰ ਦੜਾਏਦਾ ਕੱਟੇ ਹੋਮੇ ਰੋਗ, ਨਾਨਕ ਸਤਿਗੁਰ ਤਿੰਨਾ ਮਿਲਾਇਆ ਜਿਨ ਤੁਰੋਂ ਪਾਇਆ ਸੰਜੋਗ। ਜਦੋਂ ਆਣ ਕੇ ਪੈਰੀ ਸਾਹ ਸਿੰਘ ਦਰਸ਼ਨ ਕੀਤੇ, ਮਹਾਂਪੁਰਖਾਂ ਆਖਿਆ ਫੜੋ ਰਵਾਬਾਂ ਕਰੋ ਸਤਸੰਗ। ਹੁਣ ਆਖਿਆ ਸੱਚੇ ਪਾਤਸ਼ਾਹ ਸ਼ੋਰ ਵਗਦਾ ਹੈ, ਸਾਡੇ ਹੱਥਾਂ ਪੈਰਾਂ 'ਚ ਕੋਹੜ ਵਗਦਾ ਹੈ, ਅਤੇ ਮਹਾਂਪੁਰਖਾਂ ਨੇ ਸਤਨਾਮ ਆਖ ਕੇ ਤਵੱਜੋ ਕੀਤੀ ਅਤੇ ਸੱਤੇ ਬੁਲਾਂਦੇ ਦੇ ਕੋਹੜ ਨੂੰ ਦੂਰ ਕੀਤਾ, ਔਰ ਮਹਾਂਪੁਰਖਾਂ ਦੇ ਚਰਨਾਂ 'ਚ ਬੈਠ ਕੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ, ਸਾਡੀ ਨਿਭਜੇ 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 ਜੀ, ਸਾਡੀ ਪੀਰਾਂ ਦੇ ਨਾਲ ਮਰੀਦਾਂ ਦੀ ਸਾਡੀ ਨਿਭਜੇ। ਸੱਤੇ ਬੁਲੰਦੇ ਦੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ 'ਚ ਪੈਰੀ ਸਾਹ ਸਿੰਘ ਜੀ ਉਹ ਪੰਜਵੇਂ ਪਾਤਸ਼ਾਹ ਜੀ ਨੇ ਅੰਕਿਤ ਕੀਤੀਆਂ, ਔਰ ਵਿਛੜਿਆਂ ਨੂੰ ਚਰਨੀ ਲਾਇਆ, ਭੁੱਲਿਆਂ ਨੂੰ ਰਸਤੇ ਪਾਇਆ, ਏਕਾ ਦੇ ਨਾਲ ਨਾਮ ਦੀ ਸ਼ਕਤੀ ਦੇ ਨਾਲ। ਬਾ ਸਤਿਗੁਰੂ ਬਾਬਾ ਤਰਲੋਕ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦਿਨ ਮਨਾਉਣ ਦੀ ਖਾਤਰ ਹਜ਼ਾਰਾਂ ਸੰਗਤਾਂ ਇਕੱਤਰ ਹੋਈਆਂ, ਉਹਨਾਂ ਮਹਾਂਪੁਰਖਾਂ ਨੇ ਵੀ ਕਈਆਂ ਜੀਆਂ ਭੁੱਲਿਆਂ ਨੂੰ ਰਸਤੇ ਪਾਇਆ ਹੈ। ਇੱਕ ਬੀਬੀ ਸਤਿਗੁਰਾਂ ਦੇ ਲੰਗਰ ਦੇ ਵਿੱਚ ਸੇਵਾ ਕਰਦੀ ਸੀ, ਇੱਕ ਦਿਨ ਮਹਾਂਪੁਰਖ ਬਾਬਾ ਤਰਲੋਕ ਸਿੰਘ ਜੀ ਮਹਾਰਾਜ ਲੰਗਰ ਵਿੱਚ ਗਏ ਅਤੇ ਉਹ ਕਹਿਣ ਲੱਗੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੜਾਹ ਪ੍ਰਸ਼ਾਦ ਇੱਕ ਪੇਟੀ ਵਿੱਚ ਪਾ ਦਈਦਾ ਹੈ, ਸਾਰਾ ਕੜਾਹ ਪ੍ਰਸ਼ਾਦ ਕੱਢ ਲਈਦਾ ਹੈ ਅਤੇ ਕੱਢ ਕੇ ਕੜਾਹ ਪ੍ਰਸ਼ਾਦ ਵਰਤਾ ਦਈਦਾ ਹੈ ਅਤੇ ਸਵੇਰੇ ਮਹਾਰਾਜ ਜੀ ਢੱਕਣ ਚੁੱਕੀ ਦਾ ਅਤੇ ਉਨੀ ਪੇਟੀ ਫੇਰ ਭਰੀ ਹੁੰਦੀ। ਅਤੇ ਸਤਿਗੁਰਾਂ ਨੇ ਆਖਿਆ ਬੀਬੇ ਪੁੱਤ ਇਹੋ ਜਿਹੀਆਂ ਗੱਲਾਂ ਕਿਸੇ ਨੂੰ ਦੱਸੀ ਦੀਆਂ ਨਹੀਂ, ਮਹਾਂਪੁਰਖਾਂ ਦਾ ਭੋਗ ਲੱਗਾ ਹੁੰਦਾ, ਤਵੱਜੋ ਕੀਤੀ ਹੁੰਦੀ ਸਤਿਗੁਰਾਂ ਨੇ, ਇੱਥੋਂ ਰਸਤ ਪਾਣੀ ਮੁੱਕ ਨਹੀਂ ਸਕਦਾ, ਇਸ ਦਰਬਾਰ ਦੇ ਵਿੱਚੋਂ ਜਿਹੜਾ ਸਾਡੀਆਂ ਇੱਟਾਂ ਨੂੰ ਮੱਥਾ ਟੇਕ ਜਾਏਗਾ ਨਾ ਉਹਦਾ ਵੀ ਦੁੱਖ ਦੂਰ ਹੋਵੇਗਾ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸੋ ਮਹਾਂਪੁਰਖਾਂ ਨੇ ਦੁਖੀਆਂ ਦੇ ਦੁੱਖਾਂ ਨੂੰ ਦੂਰ ਕੀਤਾ ਹੈ,
बेलादियां नूं अदादां बख्शिश कीतियां है, तां रोगियां नूं तंदरुस्ती बख्शी है, नाम दे उपारियां नाम बख्शिया है, ते संसार विच आए गए जीवां नूं सीधे रस्ते पाया है। गुबतरूआं नूं परिसासी सचखंड नूं लेके जांदे महापुरख गुबतरूआं नूं पौण रूप प्रेत नूं लीड़ा कपड़ा पा के सीधे रस्ते ला देना, यह पूर्ण सतगुर की वड्याई है। आपे कंडा तोलतरा जी, आपे तोलनहारा, आपे देखे आपे बूझे, आपे है वंजारा, अंदलानी जात परदेसी खेनावे तिल जावे, ताकि संगत नान करिंदा क्यों कर मूड़ा पावे। गायक शमशेर सिंह शेरा, बाहू सिंह झंडेर, बलविंदर सिंह पाल सिंह लुधियाणा, कामरेड जसवंत सिंह, बलदेव सिंह बंब, बलदेव सिंह काले के मस्ताना जी ढोलकी मास्टर काना टेसिया, सैकटरी बाबा तलोज सिंह जी वडाला, के एस मोगा म्यूजिक सेंटर काना टेसिया वाले पेश कर रहे हैं। और प्रेम ना तुसी सानू कीती है फतेह बुलाओ। वाहेगुरु जी का खालसा, वाहेगुरु जी की फतेह।